क्या बात, वो आपकी औकात से कहीं ज्यादा देगा। ओह क्या बात है। ओह जिंदगी दे तक्के बहुत कुछ सिखा देंदे आ बंदियां नूं। मेरे वालों सारे प्यार भरी सत श्री अकाल जी, की हाल चाल, सारे ठीक ठाक हो। अज की जी वीडियो है वह खलील उर रहमान साहब की पोएट्री, उदा सैकेंड पार्ट थोड़े नाल देखना। पहला पार्ट आप देखिया ऑलरेडी, बहुत वधिया सीगा, इन्ना क घैंट सी कि जो मैं देखी वीडियो मज़ा आ गया। उस बाद भी मैं दोबारा दोबारा वीडियो देखी इन्हों की। सो थोड़े नाल देखते हैं ये वाला पार्ट, आ जाओ। वो चले गए, मोहब्बतें बाकी रह गई, उन्होंने सबको मार डाला, उनसे मोहब्बत नहीं मरी। हाँ। है जब आपके चाहने वाले छिन जाएं आपसे, और बल्कि वो भी बुरा वक्त नहीं, आपको पता चल जाता है कि चाहने वाले नहीं थे। आपको पॉजिटिवली सोचना होगा। जो शख्स आपके अच्छे वक्त में आपके साथ चलता है और बुरे वक्त में छोड़ देता है, तो शुक्र कीजिए खुदा का कि उस बुरे वक्त ने आपको सिखा दिया। तुम बुरा वक्त में किसी को मानते ही नहीं, जब तक आपके दोनों हाथ पैर सलामत हैं और आप मेहनत कर सकते हैं। बुरा वक्त कैसे, आप मेहनत कीजिए, वो आपकी औकात से कहीं ज्यादा देगा। कोई वफा किड्डी सोहनी गल कीती है यार, किड्डी सोहनी गल कीती है। समझण वाले समझ लैणगे, पर जिन्होंने स्किप करना है जां जिन्होंने सुन के भी अनसुनिया करना है, उन्हां दी गल वक्री है। पर जिहड़े लोग समझ गए शायद वो एडी कु गल तो ही उन्हां दी जिंदगी चेंज हो सकती है। बार बार जदों दिमाग च आही गल सोचांगे ना कि यार जदों अपने हाथ पैर सलामत है तां अपने ते बुरा वक्त किवें आ सकदा है। क्या प्यार इसलिए होता है क्योंकि वो जानबूझ के बेवफाई के सब मौके जाया कर देता है। मैं औरत को के रुतबे को मर्द के रुतबे से बहुत बड़ा समझता हूँ। मैंने हमेशा कहा मर्द और औरत में बुनियादी फर्क है। मर्द के पास कैपेबिलिटी टू से नो नहीं है, औरत के पास कैपेबिलिटी टू से। बहुत सही है। मैं भी हमेशा कहना कि औरत ते मर्द दा जिहड़े लोग उन्होंने ਉਹਨਾਂ ਦੇ ਵਿੱਚ ਮਤਲਬ ਸਮਾਨਤਾਵਾਂ ਜਾਂ ਇੱਕ ਦੂਜੇ ਤੋਂ ਉੱਪਰ ਜਾਂ ਇੱਕ ਦੂਜੇ ਤੋਂ ਨੀਵਾਂ ਕਰਨ ਦੀ ਕੋਸ਼ਿਸ਼ ਕਰਦੇ, ਉਹ ਮੂਰਖ ਆ ਉਹ ਲੋਕ। ਕਿਉਂਕਿ ਰੱਬ ਨੇ ਔਰਤ ਮਰਦ ਨੂੰ ਬਣਾਇਆ ਸੋਚ ਸਮਝ ਕੇ ਬਣਾਇਆ। ਔਰਤ ਦੀਆਂ ਆਪਣੀਆਂ ਖੂਬੀਆਂ, ਮਰਦ ਦੀਆਂ ਆਪਣੀਆਂ ਖੂਬੀਆਂ। ਔਰਤ ਵਿੱਚ ਜੇਕਰ ਪੇਸ਼ੈਂਸ ਬਹੁਤ ਹੈ ਤਾਂ ਮਰਦ ਦੇ ਵਿੱਚ ਟਫਨੈਸ ਬਹੁਤ ਹੈ, ਇੱਕ ਹਾਰਡ ਬਹੁਤ ਆ ਉਹ, ਠੀਕ ਹੈ। ਇੱਦਾਂ ਦੀਆਂ ਬਹੁਤ ਸਾਰੀਆਂ ਆਪਦੀਆਂ ਉਹਨਾਂ ਦੀਆਂ ਜਿਹੜੀਆਂ ਖੂਬੀਆਂ ਹੈ, ਅਤੇ ਉਹਨਾਂ ਵਿੱਚ ਕਦੇ ਵੀ ਜਿਹੜਾ ਕੰਪੈਰੀਜ਼ਨ ਹੋ ਹੀ ਨਹੀਂ ਸਕਦਾ। तुमसे तुम्हारे बाद यही वास्ता रहा, बिछड़े हुओं में नाम तेरा ढूंढता रहा। लिख तो दिया के आज से तुम मेरे नहीं, लिख तो दिया के आज से तुम मेरे नहीं, नहीं। लेकिन कसम से हाथ मेरा कांपता रहा। क्या बात है। तुम्हारी चुप और हमारा लहजा, कभी मिलेंगे तो बात होगी। तुम्हारी चुप और हमारा लहजा, कभी मिलेंगे तो बात होगी। हमारी आंखें तुम्हारा चेहरा, कभी मिलेंगे तो बात होगी। एक मर्द यार इन्हां दी पोएट्री दे विच कुछ तो है, समथिंग डिफरेंट, जिहड़ा कि बाकी पोएटर जिन्ने भी हुंदे उन्हां दे विच नहीं देखण नूं मिलदा। एंड इन्हां दी जिन्नी भी पोएट्री है सारिआं दा तुसीं लैवल चैक करो यार। एंड इह सेम थीम दे है, मतलब इन्हां दीआं गल्लां दा मतलब सेम निकलदा, मतलब सिचुएशन सेम लगदी है कि हाँ यार कोई बंदा है जिहनूं
ਜਿਹਦੇ 'ਚ ਆਹ ਸਿਚੁਏਸ਼ਨ ਹੈ, ਉਹਨੇ ਉਹਦੇ ਬੇਸ 'ਤੇ ਹੀ ਸਾਰਾ ਕੁਛ ਲਿਖਿਆ। ਜੋ ਆਪਣੀ ਆਪਣਾ ਸਾਰਾ ਵਕਾਰ, ਆਪਣੀ ਸਾਰੀ ਇੱਜ਼ਤ, ਸਾਰੀ ਆਬਰੂ, ਸਾਰਾ ਜੋ ਸਰਮਾਇਆ ਹੈ ਉਸਕੇ ਪਾਸ, ਉਹ ਆਪਣੀ ਬੀਵੀ ਕੀ ਮੁੱਠੀ ਮੇ ਰੱਖ ਕੇ ਉਸਕੇ ਲਈ ਕਾਮ ਕਰਨੇ ਨਿਕਲ ਜਾਤਾ ਹੈ। ਔਰ ਮੈਂ ਲਾਨਤ ਭੇਜਤਾ ਹੂੰ ਐਸੀ ਔਰਤੋਂ ਕੇ ਉੱਪਰ ਜੋ ਉਸਕੇ ਪੀਛੇ ਉਸ ਮੁੱਠੀ ਕੋ ਖੋਲ ਦੇਤੀ ਹੈ। ਨਬੀ ਦੇ ਰੋਜ਼ੇ ਯਾਰ ਬਹੁਤ ਹੀ ਸੁਲਝੇ ਹੋਏ ਇਨਸਾਨ ਹੈ, ਕਿਆ ਪਰਸਨੈਲਿਟੀ ਹੈ, ਕਿਆ ਗੱਲਾਂ ਬਾਤਾਂ ਯਾਰ ਇਹਨਾਂ ਦੀਆਂ ਰਿਸ਼ਤਿਆਂ ਨੂੰ ਲੈ ਕੇ, ਸਪੈਸ਼ਲੀ ਹਸਬੈਂਡ ਵਾਈਫ ਦੀ ਜਦੋਂ ਇਹਨਾਂ ਨੇ ਗੱਲ ਕਰਦੇ ਪਏ ਆ। ਵਾਹ, ਮੈਨੇ ਦੇਖਾ ਸ਼ਾਦੀਸ਼ੁਦਾ ਔਰਤ ਜਬ ਚੀਟ ਕਰਤੀ ਹੈ, ਬਿਟਵੇ ਕਰਤੀ ਹੈ, ਤੋ ਉਹ ਆਂਖੇ ਨਹੀਂ ਝੁਕਾਤੀ, ਉਹ ਡਟ ਕਰ ਬਾਤ ਕਰਤੀ ਹੈ, ਕਿਉਂਕਿ ਉਸੇ ਭਰੋਸਾ ਹੁੰਦਾ ਹੈ ਕਿਸੇ ਦੂਸਰੇ ਮਰਦ ਕਾ। ਗੈਰ ਸ਼ਾਦੀਸ਼ੁਦਾ ਲੜਕੀ ਜਬ ਚੀਟ ਕਰਤੀ ਹੈ ਤੋ ਆਂਖੇ ਝੁਕਾ ਲੈਤੀ ਹੈ। ਮਰ ਸ਼ਾਦੀਸ਼ੁਦਾ ਮਰਦ ਜਬ ਚੀਟ ਕਰਤਾ ਹੈ ਨਜ਼ਰ ਝੁਕਾ ਲੈਤਾ ਹੈ, ਗੈਰ ਸ਼ਾਦੀਸ਼ੁਦਾ ਮਰਦ ਜਬ ਚੀਟ ਕਰਤਾ ਹੈ ਤੋ ਡਟ ਕਰ ਬਾਤ ਕਰਤਾ ਹੈ। ਜੋ ਔਰਤ ਆਪਕੇ ਘਰ ਆਤੀ ਹੈ। ਸ਼ਿਟ ਯਾਰ, ਕਿੰਨੀ ਡੂੰਘੀ ਗੱਲ ਕੀਤੀ ਹੈ ਇਹਨਾਂ ਨੇ, ਹਾਲਾਂਕਿ ਮੈਨੂੰ ਨਹੀਂ ਇਹਨਾਂ ਚੀਜ਼ਾਂ ਦਾ ਪਤਾ, ਅਤੇ ਸਾਰੇ ਮਤਲਬ ਜਿਹੜੇ ਵੀ ਜਿਹਨਾਂ ਨੂੰ ਨਹੀਂ ਪਤਾ, ਤੁਸੀਂ ਬਹੁਤ ਲੱਕੀ ਹੋ ਯਾਰ ਕਿ ਤੁਹਾਨੂੰ ਕਦੇ ਵੀ ਇੱਦਾਂ ਦਾ ਕੁਛ ਐਕਸਪੀਰੀਅੰਸ ਨਹੀਂ ਹੋਇਆ। ਮੈਂ ਵੀ ਬਹੁਤ ਲੱਕੀ ਹਾਂ, ਠੀਕ ਹੈ, ਅਤੇ ਨਾ ਹੀ ਕਦੇ ਇੱਦਾਂ ਦਾ ਐਕਸਪੀਰੀਅੰਸ ਹੋਵੇ ਕਿਸੇ ਨੂੰ, ਪਰ ਜਿਸ ਹਿਸਾਬ ਨਾਲ ਇਹਨਾਂ ਨੇ ਗੱਲਬਾਤ ਦੱਸੀ, ਇਹਨਾਂ ਦੀ ਤਜਰਬਾ ਯਾਰ, ਉਮਰ ਦਾ ਤਜਰਬਾ, ਇਹਨਾਂ ਕੋਲ ਐਕਸਪੀਰੀਅੰਸ ਹੈ ਗੱਲਾਂ ਬਾਤਾਂ ਦਾ। ਜਦੋਂ ਤੁਹਾਡੇ ਕੋਲ ਇੱਕ ਕਮਿਊਨਿਟੀ ਹੋਵੇ, ਤੁਸੀਂ ਆਸੇ ਪਾਸੇ ਬਹਿੰਦੇ ਹੋ, ਤੁਹਾਡੇ ਯਾਰ ਦੋਸਤ, ਤੁਹਾਡਾ ਆਸਾ ਪਾਸਾ ਸਾਰਾ, ਤੁਹਾਨੂੰ ਪਤਾ ਲੱਗ ਜਾਂਦਾ ਜਦੋਂ ਤੱਕ ਤੁਸੀਂ ਇਸ ਉਮਰ ਤੱਕ ਪਹੁੰਚਦੇ ਹੋ। ਜ਼ਿੰਦਗੀ ਦੇ ਧੱਕੇ ਬਹੁਤ ਕੁਛ ਸਿਖਾ ਦਿੰਦੇ ਆ ਬੰਦਿਆਂ ਨੂੰ। ਵਾਹ ਕਮਾਲ ਯਾਰ, ਜਿਸਸੇ ਆਪ ਮੁਹੱਬਤ ਕਰਤੇ ਹੈ ਔਰ ਜੋ ਆਪਸੇ ਮੁਹੱਬਤ ਕਰਤੀ ਵੋ ਕਰਤੀ ਆਪਕੀ ਤਰਬੀਅਤ। ਅਗਰ ਮਾਂ ਬੱਚੋਂ ਕੀ ਤਰਬੀਅਤ ਕਰਤੀ ਤੋ ਇਸ ਮੁਲਕ ਮੇਂ ਕਰਪਸ਼ਨ ਨਹੀਂ ਹੋਤੀ। ਕਿਸੇ ਜ਼ਮਾਨੇ 'ਚ ਮੇਰੀ ਕੋਈ ਮੁਹੱਬਤ ਬੁਜ਼ਦਿਲੋਂ ਕਾ ਰੋਣੇ ਵਾਲੋਂ ਕਾ ਨਾਮ ਨਹੀਂ। ਅੱਛਾ, ਮੁਹੱਬਤ ਤੋ ਤਾਕਤ ਦੇਤੀ ਆਪਕੋ, ਔਰ ਮੁਹੱਬਤ ਕੇ ਸਾਥ ਯੇ ਲਫ਼ਜ਼ ਜੋੜਨਾ ਕਿ ਇਹ ਕਾਮਯਾਬ ਹੋ ਗਈ ਜਾਂ ਨਾਕਾਮ ਹੋ ਗਈ, ਘਟੀਆ ਲੋਕੋਂ ਕਾ ਕਾਮ ਹੈ। ਮੁਹੱਬਤ ਜਬ ਹੋ ਜਾਤੀ ਹੈ ਕਾਮਯਾਬ ਹੋ ਜਾਤੀ ਹੈ। ਔਰ ਕੋਈ ਆਪਕੋ ਦੁੱਖ ਦੇ ਕਰ ਖੁਸ਼ ਹੋ ਜਾਏ तो उससे दुख लेकर खुश हो जाओ और उसे सलाम करके कहो, आप हमारे नहीं जनाब तो हम भी आपके नहीं। क्या बात है, क्या बात है। रात 3:30 बजे का वक्त था, एक तरफ जाली थी जिसमें एक सुराख था जिसमें से छन के ठंडी हवा आ रही थी, मेरे गाल पे पड़ रही थी, और कोई नहीं था और कोई नहीं होता जो आपकी अल्लाह की सिवा मदद करे। तब आया मतलब एक चेहरे से उतरती है नकाबे कितनी, एक चेहरे से उतरती है नकाबे कितनी, लोग कितने हमें एक शख्स में मिल जाते हैं। वक्त बदलेगा तो इस बार मैं पूछूंगा उसे, तुम बदलते हो तो क्यों लोग बदल जाते हैं। मर्द के बगैर औरत नहीं रह सकती, औरत के बगैर मर्द नहीं रह सकता। By all means, till it is doomsday, इन दोनों ने इकट्ठे रहना है, और वो जो रह सकती हैं उनको कहीं कला बंद कर देना चाहिए। दुनिया का आप यकीन कीजिए, इवन जंगल में भी खुदा गवाह है वफादारी को अहमियत दी जाती होगी।
ये तो सवाल ही नहीं है। मर्द में से गैरत निकाल दीजिए और औरत में से वफा निकाल दीजिए तो दोनों को फूंक मार के उड़ा दीजिए, उनकी कोई जरूरत नहीं है। माशा मैं वो शख्स हूं जिन्हें क्या बात है तलखियां नू कोल्ड ड्रिंक समझ के पीता, दुख नू मैं यार बना के नाल रखा। क्या बात, उदों तक जिन्नी दर्द देर तक उन्हें बेवफाई नहीं कर। ਜੈਸੇ ਹਰ ਹੁਸੈਨ। ਯਾਰ ਮੈਂ ਅੱਗੇ ਤੁਹਾਨੂੰ ਕਹਿ ਰਿਹਾ ਸੀ ਨਾ, ਸ਼ਾਇਦ ਪਿਛਲੀ ਵੀਡੀਓ ਦੇ ਵਿੱਚ ਵੀ ਕਿਹਾ ਸੀ ਕਿ ਇੱਦਾਂ ਦੀ ਪੋਇਟਰੀ ਉਹੀ ਲਿਖ ਸਕਦਾ ਹੈ ਜਿਹਨੂੰ ਕੋਈ ਗਮ ਹੋਵੇ। ਅੱਜ ਇਹ ਆਪਦੀ ਵੀਡੀਓ ਵਿੱਚ ਖੁਦ ਦੱਸ ਰਹੇ ਅਤੇ ਪੰਜਾਬੀ ਵਿੱਚ ਦੱਸ ਰਹੇ ਹੈ ਕਿ ਮੈਂ ਗਮ ਨੂੰ ਕਹਿੰਦੇ ਦੁੱਖ ਨੂੰ ਕਹਿੰਦੇ ਮੈਂ ਯਾਰ ਬਣਾ ਕੇ ਨਾਲ ਰੱਖਿਆ। ਇਨਕੋ ਜ਼ੰਜੀਰ ਸੇ ਡਰ ਲਗਤਾ ਹੈ ਜੈਸੇ ਹਰ ਜ਼ਹਿਨ ਕੋ ਜ਼ੰਜੀਰ ਸੇ ਡਰ ਲਗਤਾ ਹੈ ਪੀਰ ਮੁਰਸ਼ਦ ਮੁਝੇ ਹਰ ਪੀਰ ਸੇ ਡਰ ਲਗਤਾ ਹੈ ਮਕਤਬੇ ਫਿਕਰ ਕੀ ਬਹੁਤਾਤ ਜਹਾਂ ਹੋਤੀ ਹੈ ਤਰਜਮਾ ਠੀਕ ਹੈ ਤਫਸੀਰ ਸੇ ਡਰ ਲਗਤਾ ਹੈ ਜਿਸਮੇ ਤਕਦੀਰ ਬਦਲਨੇ ਕੀ ਸਹੂਲਤ ਨਾ ਮਿਲੇ ਐਸੀ ਲਿਖੀ ਹੋਈ ਤਕਦੀਰ ਸੇ ਡਰ ਲਗਤਾ ਹੈ ਔਰ ਜਿਸਸੇ ਚੁੱਪਚਾਪ ਜ਼ਮੀਰੋਂ ਕੋ ਸੁਲਾਇਆ ਜਾਏ ਐਸੇ ਕਮਜ਼ਰਫ ਕੀ ਤਕਦੀਰ ਸੇ ਡਰ ਲਗਤਾ ਹੈ। कौन होता है बुरे वक्त की हालत का शरीक, कौन होता है बुरे वक्त की हालत का शरीक, मरते दम आंखों को भी देखा है कि फिर जाती है, एक चेहरे से उतरती है नकाबें कितनी, लोग कितने हमें एक शख्स में मिल जाते हैं। वक्त बदलेगा तो इस बार मैं पूछूंगा उसे, तुम बदलते हो तो क्यों लोग बदल जाते हैं। मैं हर औरत को औरत नहीं कहता, आपको बुरा लगे आपको अच्छा लगे, मेरे लिए औरत के पास एक ही खूबसूरती है और वो उसकी हया है, उसकी वफा है। वो नहीं है तो मेरी तरफ से साथ सलाम, मैं उनको नॉन वीमेन कहता हूँ। सही है, इन्हां दी गल्लां जिहड़ियां काफी पॉजिटिव है एंड जिस तरीके नाल ये कर रहे है पता लगता है कि एक सुलझे हुए इंसान है। तो ਜ਼ਿੰਦਗੀ ਦੇ ਵਿੱਚ ਜਦੋਂ ਤੁਹਾਨੂੰ ਬਹੁਤ ਸਾਰੇ ਧੱਕੇ ਮਿਲਦੇ ਆ ਨਾ ਤਾਂ ਬੰਦਾ ਆਪੇ ਸਿਆਣਾ ਹੋ ਜਾਂਦਾ ਨਾ, ਅਤੇ ਜਦੋਂ ਉਸ ਸਿਆਣਪ ਦੇ ਨਾਲ ਤੁਹਾਡੇ ਕੋਲ ਇੱਕ ਟੈਲੈਂਟ ਹੋਵੇ ਲਿਖਣ ਦਾ ਅਤੇ ਫਿਰ ਉਹਦੇ 'ਤੇ ਚਾਰ ਚੰਨ ਲੱਗਦੇ ਆ ਅਤੇ ਇਹੋ ਜਿਹਾ ਕੁਛ ਆਪਣੇ ਸਾਹਮਣੇ ਆਉਂਦਾ। ਇਹ ਮੇਰੀ ਇੱਕ ਮੰਨਣਾ ਹੈ ਇਹਨਾਂ ਦੀ ਵੀਡੀਓਜ਼ ਨੂੰ ਦੇਖ ਕੇ, ਮੈਨੂੰ ਨਹੀਂ ਪਤਾ ਕਿ ਇਹਨਾਂ ਨੂੰ ਕਿਹੜਾ ਗਮ ਹੈ ਜਾਂ ਪਬਲਿਕਲੀ ਕਿਸੇ ਨੂੰ ਪਤਾ ਹੈ ਜਾਂ ਨਹੀਂ ਜਾਂ ਸੀ, ਹੈ ਨਾ। ਬਹੁਤ ਸਹੀ ਹੈ ਯਾਰ, ਮਤਲਬ ਇਹਨਾਂ ਦੀਆਂ ਵੀਡੀਓਜ਼ ਮੈਂ ਪੋਇਟਰੀ ਦੀਆਂ ਤੁਹਾਡੇ ਨਾਲ ਦੋ ਦੇਖੀਆਂ ਅਤੇ ਉਹਨਾਂ ਦੇ ਵਿੱਚ ਬਾ ਕਮਾਲ ਜੋ ਗੱਲਾਂ ਨੇ, ਡੂੰਘੀਆਂ ਗੱਲਾਂ, ਮਤਲਬ ਜਿਨ੍ਹਾਂ ਦੇ ਤੁਸੀਂ ਜ਼ਿੰਦਗੀ ਦੇ ਵਿੱਚ, ਜਿਵੇਂ ਹੁਣ ਇਹਨਾਂ ਨੇ ਔਰਤ ਅਤੇ ਮਰਦ ਵਾਲੀ ਐਗਜ਼ਾਮਪਲ ਦਿੱਤੀ ਹੈ ਨਾ, ਕਿੱਡੀਆਂ ਸੋਹਣੀਆਂ ਗੱਲਾਂ ਯਾਰ। ਜੇਕਰ ਸੰਸਾਰ ਦੇ ਵਿੱਚ ਇੱਦਾਂ ਦੇ ਕੁਝ ਸੁਲਝੇ ਹੋਏ ਇਨਸਾਨ ਹੋਣਗੇ ਜਿਹੜੇ ਸੋਸ਼ਲ ਮੀਡੀਆ 'ਤੇ ਆਪਣੇ ਨਿੱਤ ਆਪਣੇ ਸਾਹਮਣੇ ਆਉਣਗੇ, ਆਪਦੇ ਵਿਚਾਰ ਇੱਦਾਂ ਦੇ ਰੱਖਣਗੇ, ਤਾਂ ਕੀ ਇੱਕ ਵਧੀਆ ਸਮਾਜ ਨਹੀਂ ਸਿਰਜ ਸਕਦੇ ਆਪਾਂ। ਜਿਹੜੀਆਂ ਚੀਜ਼ਾਂ ਆਪਾਂ ਦੇਖਦੇ ਹਾਂ ਕਿ ਯਾਰ ਅੱਜ ਕਿਸੇ ਕੁੜੀ ਨਾਲ ਆਹ ਹੋ ਗਿਆ, ਅੱਜ ਕਿਸੇ ਕੁੜੀ ਨਾਲ ਆਹ ਹੋ ਗਿਆ, ਅੱਜ ਉਹਦੇ ਸਹੁਰੇ ਪਰਿਵਾਰ ਨੇ ਆਹ ਕਰਤਾ, ਅੱਜ ਇਹ ਧੱਕਾ ਹੋ ਗਿਆ, ਕੀ ਉਹ ਚੀਜ਼ਾਂ ਘਟਣਗੀਆਂ ਨਾ? ਲੋਕਾਂ ਦੇ ਜ਼ਮੀਰ ਜਾਗਣਗੇ ਨਹੀਂ? ਲੋਕਾਂ ਦੇ ਜ਼ਮੀਰ ਕਦੋਂ ਮਰਦੇ ਆ? ਜਦੋਂ ਲਾਲਚ ਆਉਂਦਾ ਉਹਨਾਂ ਦੇ ਵਿੱਚ, ਜਦੋਂ ਬੰਦਾ ਲਾਲਚੀ ਹੋ ਜਾਂਦਾ। ਕਿ ਮੈਂ ਇੱਥੇ ਇੱਕ ਸਿਚੁਏਸ਼ਨ ਦੀ ਗੱਲ ਕਰ ਰਿਹਾ ਮੋਸਟਲੀ, ਕਿ ਜਦੋਂ ਵਿਆਹ ਹੁੰਦਾ ਦਾਜ ਦਹੇਜ਼, ਤੁਹਾਡੇ ਉਦੋਂ ਜਹੇਜ਼ ਕਹਿੰਦੇ ਆ,
ਅਤੇ ਉਹ ਸਾਰੀਆਂ ਚੀਜ਼ਾਂ ਕਰਕੇ ਜਿਹੜਾ ਬੰਦਾ ਇੰਨਾ ਕੁ ਗਿਰ ਜਾਂਦਾ ਹੈ ਨਾ। ਅਤੇ ਉਸ ਤੋਂ ਬਾਅਦ ਵਿਆਹ ਦੇ ਵਿੱਚ ਵੀ ਜਦੋਂ ਇੱਕ ਹਸਬੈਂਡ ਵਾਈਫ ਦਾ ਟਿਪੀਕਲ ਜਿਹੜਾ ਆਪਣਾ ਪੁਰਾਣਾ ਰਿਸ਼ਤੇ ਜਿਹੜੇ ਚੱਲਦੇ ਆ, ਅੱਜ ਵੀ ਛੋਟੇ ਪਿੰਡਾਂ 'ਚ, ਛੋਟੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਉਵੇਂ ਹੀ ਹੈ ਜਿਵੇਂ ਪਹਿਲਾਂ ਹੁੰਦਾ ਸੀ, ਬਹੁਤ ਟਾਈਮ ਪਹਿਲਾਂ, ਕਿ ਔਰਤ ਹੈ ਤਾਂ ਉਹਨੇ ਘਰ ਦੇ ਕੰਮ ਕਰਨੇ ਆ ਸਾਰੇ, ਠੀਕ ਹੈ, ਮਰਦ ਹੈ ਤਾਂ ਉਹਨੇ ਬਾਹਰ ਦੇ ਕੰਮ ਕਰਨੇ ਆ, ਇਹ ਇੱਕ ਲਾਈਫ ਸਟਾਈਲ ਹੈ, ਠੀਕ ਹੈ। ਪਰ ਉਸ ਲਾਈਫ ਸਟਾਈਲ ਦੇ ਵਿੱਚ ਚੱਲਦੇ ਹੋਏ ਔਰਤ ਨੂੰ ਹਮੇਸ਼ਾ ਜਕੜ ਕੇ ਰੱਖਿਆ ਜਾਂਦਾ, ਮਤਲਬ ਉਹਨੂੰ ਐਂ ਫੀਲ ਕਰਾਇਆ ਜਾਂਦਾ ਕਿ ਤੂੰ ਇਹੀ ਕਰਨਾ ਬਸ, ਇਸ ਤੋਂ ਇਲਾਵਾ ਤੇਰੀ ਹੋਰ ਜ਼ਿੰਦਗੀ ਕੁਛ ਨਹੀਂ ਹੈ, ਬੱਚੇ ਪਾਲਣੇ ਆ, ਵੱਡੇ ਕਰਨੇ ਆ, ਬਸ ਆਹੀ ਕੰਮ ਹੈ। ਪਰ ਨਹੀਂ, ਅੱਜ ਕੱਲ੍ਹ ਬਹੁਤ ਕੁਛ ਬਦਲ ਗਿਆ। ਪਰ ਉਸ ਬਦਲਦੇ ਹੋਏ ਵਕਤ ਦੇ ਵਿੱਚ ਜਦੋਂ ਮੈਂ ਇਹਨਾਂ ਦੀ ਆਹ ਗੱਲ ਸੁਣੀ ਹੈ ਨਾ ਹੁਣ, ਤਾਂ ਮੈਨੂੰ ਵੀ ਉਹ ਚੀਜ਼ ਮਹਿਸੂਸ ਹੋਈ ਕਿ ਚਾਹੇ ਉਹ ਮਰਦ ਹੈ, ਜੇਕਰ ਉਹਦੇ ਵਿੱਚ ਗੈਰਤ ਖਤਮ ਹੋ ਗਈ ਨਾ, ਤਾਂ ਫਿਰ ਕੋਈ ਮਤਲਬ ਨਹੀਂ। ਅਤੇ ਜੇਕਰ ਇੱਕ ਔਰਤ ਹੈ, ਉਹਦੇ ਵਿੱਚ ਹਯਾ ਅਤੇ ਵਫਾ ਖਤਮ ਹੋ ਗਈ, ਦੈਨ ਪੁਆਇੰਟਲੈਸ ਆ ਸਾਰੀਆਂ ਚੀਜ਼ਾਂ। ਅਤੇ ਜਿਹੜੀ ਇੱਕ ਇਹਨਾਂ ਨੇ ਉਹ ਗੱਲ ਦੱਸੀ ਸੀਗੀ ਕਿ ਕਿਹੜੀ ਸੀ ਔਰਤ, ਹਾਂ, ਜਦੋਂ ਕਹਿੰਦੇ ਵੀ ਇੱਕ ਔਰਤ ਵਿਆਹੀ ਹੋਈ ਕਿਸੇ ਬੰਦੇ ਨੂੰ ਚੀਟ ਕਰਦੀ ਹੈ, ਤਾਂ ਉਹ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦੀ ਹੈ, ਉਹ ਡਰਦੀ ਨਹੀਂ, ਝਿਜਕਦੀ ਨਹੀਂ, ਉਹਨੂੰ ਹੁੰਦਾ ਕਿ ਮੇਰੇ ਪਿੱਛੇ ਕੋਈ ਹੈਗਾ। ਅਤੇ ਜੇਕਰ ਕੋਈ ਉਹੀ ਕੁਆਰੀ ਗੁੜੀ ਕਰਦੀ ਹੈ, ਕਹਿੰਦੇ ਉਹ ਉੱਦਾਂ ਨਹੀਂ, ਉੱਦਾਂ ਹੀ ਉਹਨਾਂ ਨੇ ਮੁੰਡੇ ਦਾ ਦੱਸਿਆ, ਬਿਲਕੁਲ ਅਪੋਜ਼ਿਟ ਹੈ, ਐਂਡ ਉਹ ਕਿਤੇ ਨਾ ਕਿਤੇ ਇਸ ਦੁਨੀਆ ਦੀ ਕੜਵੀ ਸੱਚਾਈ ਹੈ। ਨਿੱਤ ਤੀਜੇ ਦਿਨ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਪਈ ਹੈ ਕਿ ਇੱਕ ਬੰਦੇ ਨੇ ਇੱਕ ਵਾਈਫ ਨੂੰ ਹੋਟਲ ਦੇ ਵਿੱਚ ਕਿਸੇ ਹੋਰ ਬੰਦੇ ਨਾਲ ਫੜਿਆ, ਠੀਕ ਹੈ। ਅਤੇ ਮੈਂ ਇੱਥੇ ਇਕੱਲੇ ਕੁੜੀਆਂ ਦੀ ਗੱਲ ਨਹੀਂ ਕਰ ਰਿਹਾ, ਕਈ ਬੰਦੇ ਵੀ ਚੀਟ ਕਰਦੇ ਆ, ਵੀਡੀਓ ਉਹ ਵੀ ਵਾਇਰਲ ਹੁੰਦੀ ਹੈ ਕਿ ਇੱਕ ਕੁੜੀ ਨੇ ਆਪਣੇ ਘਰ ਵਾਲੇ ਨੂੰ ਕਿਸੇ ਹੋਰ ਕੁੜੀ ਨਾਲ ਰੰਗੇ ਹੱਥੀ ਫੜਿਆ, ਮਤਲਬ ਆਹ ਕੁਛ ਚੱਲਣ ਡਿਆ ਦੁਨੀਆ 'ਚ। ਸੈਟਿਸਫੈਕਸ਼ਨ ਜਿਹੜੀ ਹੈ ਰਿਸ਼ਤੇ ਦੇ ਵਿੱਚ ਹੋਣੀ ਬਹੁਤ ਜ਼ਰੂਰੀ ਹੁੰਦੀ ਹੈ, ਜਿਹੜੀ ਕਿ ਤੁਹਾਡੀ ਐਡਜਸਟਮੈਂਟ ਤੋਂ ਬਿਨਾਂ ਨਹੀਂ ਹੋ ਸਕਦੀ, ਕੰਪਰੋਮਾਈਜ਼ ਤੁਹਾਨੂੰ ਕਰਨੇ ਪੈਂਦੇ ਹੈ। ਇਹ ਜਿਹੜਾ ਰਿਸ਼ਤਾ ਹੁੰਦਾ ਹੈ, ਇਹ ਗੱਡੀ ਦੇ ਚਾਰ ਪਹੀਆਂ ਦੀ ਤਰ੍ਹਾਂ, ਠੀਕ ਹੈ, ਜੇਕਰ ਇੱਕ ਪਹੀਆ ਵਿੱਚੋਂ ਖਰਾਬ ਹੁੰਦਾ ਤਾਂ ਉਹਨੂੰ ਜਿਹੜੀ ਗੱਡੀ ਤੁਹਾਡੀ ਹੈ ਉਹ ਡਲਾਵਾਂ ਡੋਲ ਹੋ ਸਕਦੀ ਹੈ। ਸੋ ਉਹਨੂੰ ਬੈਲੈਂਸ ਕਰਕੇ ਰੱਖਣਾ ਆਪਣਾ ਫਾਇਦਾ, ਮਤਲਬ ਆਪਣਾ ਇੱਕ ਕੰਮ ਹੈ ਅਤੇ ਉਹ ਕਰਨਾ ਜ਼ਰੂਰੀ ਹੈ। ਬਾਕੀ ਵਧੀਆ ਸੀ ਵੀਡੀਓ, ਮਜ਼ਾ ਆਇਆ, ਇੱਦਾਂ ਦੀ ਵੀਡੀਓ ਮੈਨੂੰ ਬਹੁਤ ਚੰਗੀਆਂ ਲੱਗਦੀਆਂ ਯਾਰ, ਅਤੇ ਇੱਦਾਂ ਦੇ ਸ਼ਖਸ ਨੂੰ ਮੈਂ ਸੁਣਨਾ ਵੀ ਬਹੁਤ ਪਸੰਦ ਕਰੂੰਗਾ। ਜੇਕਰ ਤੁਹਾਡੇ ਕੋਲ ਕੋਈ ਹੋਰ ਵੀਡੀਓ ਹੈਗੀ ਹੈ ਤੁਹਾਡੇ ਲਿੰਕ 'ਚ, ਮੈਨੂੰ ਭੇਜਿਓ ਜ਼ਰੂਰ, ਆਪਾਂ ਇੱਕ ਹੋਰ ਰਿਐਕਸ਼ਨ ਬਣਾਵਾਂਗੇ ਥਰਡ ਪਾਰਟ ਇਹਨਾਂ ਦਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਸਤਿ ਸ਼੍ਰੀ ਅਕਾਲ।